ਤੇ ਅੱਗੇ ਦਾ ਵੀ ਸੁੱਕ ਗਈ ਕਿੱਥੇ ਲੋ ਦੇਖੋ ਪਿੱਛੇ ਬਹੁਤ ਪਾਣੀ ਹੈ ਉਹ ਦਰਿਆ ਜਿਹੜਾ ਵੀ ਚੱਲਦਾ ਹੀ ਨਹੀਂ ਹੈ ਅੱਛਾ ਹਾਂ ਪੂਰੇ ਲੋਟ ਦਾ ਪਾਣੀ ਉੱਤੇ ਵੜਦਾ ਯਾਰ ਮੂਵੀ ਤਾਂ ਮੁੰਡਾ ਮਿਲਣੇ ਆ ਕੰਮ ਕਰਨ ਲੱਗੇ ਨਹੀਂ ਤਾਂ ਕਸਮ ਹਾਂ ਅੱਗੋਂ ਆਣ ਕੇ ਸ਼ਹਿਰ ਤੇ ਨਾਲੇ ਨੂਲੇ ਛੋਟੇ ਛੋਟੇ ਨਗਰ ਵਿੱਚ ਆਹ ਦੇ ਕੇ ਇਹ ਵੀ ਲੈ ਰਹੀ ਜਾਂਦੀ ਸਾਰੇ ਸ਼ਹਿਰ ਦਾ ਪਾਣੀ ਹਾਂ ਉਹ ਪਤਾ ਨਹੀਂ ਕਿੱਥੋਂ ਕਿੱਥੇ ਜਾ ਵੜਦਾ ਵਾ ਤੇ ਕਿੱਥੋਂ ਕਿੱਥੇ ਜਾ ਨਿਕਲਦਾ ਵਾ ਰੇੜਾ ਵੀ ਤੁਹਾਡੇ ਕੋਲ ਕਿੰਨੀ ਕੁ ਦੂਰ ਹੈ ਥੋੜਾ ਹੀ ਆ ਸਾਡੇ ਉਹ ਤੋਂ ਗਦਾਮੋਂ ਲੈ ਕੇ ਨਾ ਜਿਵੇਂ ਕੋਲੂ ਵਾਲਾ ਨੇ ਕੋਲੂ ਵਾਲਾ ਵੀ ਜਾਂਦਾ ਕੋਲੂ ਵਾਲੇ ਦੇ ਅੱਧ ਚਲਾ ਅੱਛਾ ਜੀ ਟਾਈਮ ਲੱਗ ਗਿਆ ਇਹ ਨਹੀਂ साफी है क्लियर है हाँ जी क्लियर हो गया भाई